सो वह मैं वही कहना भी मेरे अकॉर्डिंग हथियार की है, हथियार नुकसानदायक नहीं, मैं नहीं मानता हथियार पिछे जो एक गलत दिमाग चलता वह नुकसानदायक है, एक उंगल चलती और पिछे एक दिमाग चलता है, जो सानू हथियार तो डरन की बजाय उस दिमाग नू ट्रेन करिए तो शायद हो सकता है भी किसी का नुकसान ना हो। मेरे को मैं थोड़ा मैं उही गल है ना जी, हम दुनिया से मैं उही कहना भी 70 लाख बंदा 70 लाख मेरे नाल सहमत होगा, तुसी भी नहीं हो सकते, पर मैं आपदे आप नाल सहमत हाँ, मैनू पता है मेरी नीड की है, मैनू यह पता है मैं किते पॉइंट करना है, जे इहदे गोली मारी इत्थे फायर करिया मेरा की नुकसान है। हथियार लैके किसी का नुकसान करना बहुत माड़ी गल है, किसी की बैंक लुटनी किसी के मत्थे ना लाना माड़ी गल है यार, हथियार रखो, हथियार की प्रॉब्लम है जी? वायलेंस नहीं वधदी थोनू लगता इहदे नाल? वायलेंस वधदी है जी जदों दिमागां नाल वधदी है वायलेंस। किन्नी वायलेंस हुई, 700 बंदा मर गया साडा धरने ते, उस वायलेंस बारे कोई बोल ही नहीं रहा। किन्नी वायलेंस हुंदी है डेली, कोई ना कोई कदे किसे ना किसे दा कोई नुकसान हो जांदा है, ते ओह वायलेंस वन्नी कोई ध्यान नहीं, जो पोलीटिकल वायलेंस हो रही है उहदे वन्नी कोई नहीं देख रहा, सारे नूं सिर्फ इह लगदा हथियार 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 हथियार। सो मैं तो यही गल कहना भी गाने फर्क पाउंदे आ, गाने जी हाँ पाउंदे आ फर्क पाउंदे, मैं इस चीज़ तो मुकरदे ही नहीं जी, उहदा इंपैक्ट पैंदा तुहानूं लगदा? इंपैक्ट पैंदा, इंपैक्ट हरेक चीज़ दा भाई जी, पर जे तुसीं इह देखिया जावे भी इंपैक्ट नूं तुसीं नत्थी किवें करदा, उहनूं जीरो किवें करदा, उह गाइडेंस नाल हुंदा। पर हुण सारिआं नूं गाइडेंस प्रोड्यूस तां होऊगी जे प्रोपर स्कूल एजुकेशन होऊगी। नहीं पर गल मीनिंग दी है, की तुहानूं लगदा कि गाने सिर्फ एंटरटेनमेंट वास्ते ने, जिवें तुसीं जदों इह लिखिआ कि जिथे बंदा मार के कसूर पुछ दे जट उस पिंड तों बिलोंग करदा, की उह सिर्फ निरोल एंटरटेनमेंट परपज लई सी कि गाना सुनो और गल खत्म है, या उहनूं सानूं मीनिंग दे विच कन्वर्ट करना पऊ कि इहदा मतलब है कुछ? गाना वी प्रोड्यूस क्यों करदे आ आपां, सुणदे क्यों? एंटरटेनमेंट वास्ते, माइंड रिलैक्सेशन वास्ते है ना। असीं गाना क्यों करदे आ? पैसे कमाउण वास्ते, जिहड़ी लोकां नूं चीज़ पसंद आऊगी ते उह पसंद वी आउंदी है, ते सोलली बेस्ड है सारा एंटरटेनमेंट ते जी। ਹੁਣ ਤੁਸੀਂ ਛੱਡੋ ਗੱਲ ਸਾਰੀ, ਆਰ ਆਰ ਤੇ ਆ ਜਾਓ, ਕੇ ਜੀ ਐਫ ਤੇ ਆ ਜਾਓ, ਵਾਇਲੈਂਸ ਹੈ ਪੂਰਾ ਫਿਲਮ ਦੇ ਵਿੱਚ, ਨਿਹਰਾ ਵਾਇਲੈਂਸ ਹੈ। ਮੈਂ ਕਹਿੰਦਾ ਮੇਰੇ ਜੇ ਮੈਂ 1000 ਗਾਣਾ ਵੀ ਕਰ ਦੂੰ ਇੱਕ ਫਿਲਮ ਦੇ ਬਰਾਬਰ ਨਹੀਂ ਆ। ਬਿਲਕੁਲ, ਤੇ ਫਿਰ ਇੱਕ ਪਾਸੇ ਅਸੀਂ ਕੇ ਜੀ ਐਫ ਦੇ ਬੜੇ ਬੜੇ ਪੋਸਟਰ ਲਵਾਉਂਦੇ ਹਾਂ, ਦੂਜੇ ਪਾਸੇ ਕਹਿੰਦੇ ਪੰਜਾਬ ਵਾਲਿਆਂ ਨੂੰ ਗਾਣੇ ਬੰਦ ਕਰ ਦਿਓ। ਮੋਸਟ ਸਕਸੈਸਫੁਲ ਫਿਲਮ, ਸਭ ਤੋਂ ਜ਼ਿਆਦਾ ਸਕਸੈਸਫੁਲ ਫਿਲਮ, ਫਿਰ ਯਾਰ ਇਹ ਦੋਹਰਾ ਮਾਪਦੰਡ ਕਿਉਂ ਆਉਂਦਾ? ਸੈਂਸਰ ਹੋਣਾ ਚਾਹੀਦਾ, ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਭਾਈ ਇਹੋ ਜਿਹੇ ਗਾਣੇ ਨਾ ਗਾਉਣੇ ਆ, ਨਾ ਡੀਜਿਆਂ 'ਤੇ ਅਸੀਂ ਚੱਲਣ ਦੇਣੇ। ਮੈਂ ਜੀ ਮੁੱਖ ਮੰਤਰੀ ਸਾਹਿਬ ਜੀ ਬਿਲਕੁਲ ਅਸੀਂ ਉਹਦਾ ਬਿਆਨ ਦਾ ਆਦਰ ਕਰਦੇ ਹਾਂ, ਠੀਕ ਹੈ ਜੋ ਉਹਨਾਂ ਦੀ ਭਾਵਨਾ ਵਾ ਉਹ ਚੰਗੀ ਹੋਈ ਹੋਊਗੀ ਤਾਂ ਹੀ ਉਹ ਕਹਿ ਰਹੇ ਨੇ, ਪਰ ਮੈਂ ਇੱਕ ਗੱਲ ਦਾ ਹੀ ਮੈਂ ਗੱਲ ਕਹਿਣਾ ਵੀ ਉਹ ਗਾਣੇ ਲਵਾਉਂਦਾ ਕੌਣ ਹੈ? ਕਲਾਕਾਰ ਆਪ ਜਾ ਕੇ ਤਾਂ ਡੀਜੇ ਨੂੰ ਕਹਿੰਦਾ ਨਹੀਂ ਮੇਰੇ ਛੱਡੀ 4-5 ਯਾਰ, ਲਵਾਉਣ ਵਾਲੇ ਤਾਂ ਲੋਕ ਨੇ, ਨਾ ਡੀਜੇ ਕਲਾਕਾਰ ਭੇਜਦੇ ਨੇ ਘਰ ਵੀ ਫਲਾਣੇ ਦੇ ਵਿਆਹ ਭਾਈ ਉਹ ਡੀਜੇ ਲਿਆ, ਡੀਜੇ ਲਿਆਉਣ ਵਾਲੇ ਵੀ ਲੋਕ ਨੇ, ਗਾਣੇ ਸੁਣਨ ਵਾਲੇ ਵੀ ਲੋਕ ਨੇ ਅਤੇ ਵਜਾਉਣ ਵਾਲੇ ਵੀ ਲੋਕ ਨੇ, ਤਾਂ ਫਿਰ ਇਹਦੇ 'ਚ ਤੁਸੀਂ ਉਹਨਾਂ ਨੂੰ ਨਹੀਂ ਰੋਕ ਰਹੇ ਜਿਹੜੇ ਸੁਣ ਰਹੇ ਆ, ਉਹਨਾਂ ਨੂੰ ਰੋਕ ਰਹੇ ਹੋ ਜਿਹੜੇ ਗਾ ਰਹੇ। ਬਹੁਤ ਵੱਡਾ ਸਵਾਲ, ਤੁਹਾਡੇ ਗਾਣੇ 'ਚ ਕਹਿੰਦੇ ਹਥਿਆਰਾਂ ਦੀ ਵਰਤੋਂ ਹੁੰਦੀ ਹੈ, ਹਥਿਆਰਾਂ ਦੀ ਗੱਲਾਂ ਹੁੰਦੀਆਂ, ਨੌਜਵਾਨ ਉਹਨੂੰ ਫੋਲੋ ਵੀ ਕਰਦਾ, ਨੌਜਵਾਨ ਤੁਹਾਡੇ ਗਾਣੇ ਸੁਣਦਾ ਵੀ ਹੈ, ਫਿਰ ਨੌਜਵਾਨਾਂ 'ਚ ਤੁਸੀਂ ਅਜਿਹਾ ਕੀ ਕਰੋਗੇ ਕਿ ਨੌਜਵਾਨ ਤੁਹਾਡੀ ਸੋਚ ਜੋ ਕਿ ਹੁਣ ਰਾਜਨੀਤੀ ਵਿੱਚ ਆ ਕੇ ਹੋਏਗੀ ਉਹਦਾ ਸਾਥ ਦੇਣ? ਪਤਾ ਕੀ ਗੱਲ ਹੈ ਜੀ, ਹਥਿਆਰ ਇਜ਼ ਨੋਟ ਆ ਬੈਡ ਥਿੰਗ, ਜੇ ਆਪਾਂ ਦੇਖੀ ਜਾਵੇ ਜੇ ਉਹ ਬੁਰੀ ਚੀਜ਼ ਹੀ ਹੁੰਦੀ ਜੀ ਤਾਂ ਗੁਰੂ ਸਾਹਿਬ ਉਹਨਾਂ ਨੂੰ ਕਕਾਰਾਂ 'ਚ ਸ਼ਾਮਿਲ ਨਾ ਕਰਦੇ ਜੀ। ਮਾੜੀ ਗੱਲ ਇਹ ਹੈ ਕਿ ਸਾਨੂੰ ਪਰਪਸ ਨਹੀਂ ਪਤਾ ਜੀ, ਹਥਿਆਰ ਰੱਖਣ ਦਾ ਪਰਪਸ ਕੀ ਹੈ ਜੀ? ਚਲੋ ਗਾਣਿਆਂ ਦੀ ਗੱਲ ਹੈ ਵੀ ਲੋਕ ਪਸੰਦ ਕਰਦੇ ਆ ਤਾਂ ਗਾਣੇ ਇਹੋ ਜਿਹੇ ਗਾਏ ਜਾਂਦੇ ਜੀ, ਪਰ ਇਹ ਗੱਲ ਹੈ ਵੀ ਜੇ ਲੋਕ ਪਸੰਦ ਕਰਨ ਵੀ ਅਸੀਂ ਗਾਣੇ ਇਹੋ ਜਿਹੇ ਸੁਣਨੇ ਨਹੀਂ ਜੀ, ਤਾਂ ਕੋਈ ਵੀ ਇੰਨਾ ਬੇਵਕੂਫ ਨਹੀਂ ਹੈਗਾ ਵੀ ਕੋਈ ਇਹੋ ਜਿਹੇ ਗਾਣੇ ਕਰੇ ਜੀ। ਮੇਰੀ ਤਾਂ ਜੇ ਡਿਊਟੀ ਲਾਵੇ ਕੋਈ ਵੀ ਭਾਈ ਤੂੰ ਸ਼ਬਦ ਕੀਰਤਨ ਕਰੇ, ਸ਼ਬਦ ਕੀਰਤਨ ਸੁਣਨਾ ਤਾਂ ਮੈਂ ਤਾਂ ਉਹ ਵੀ ਗਾਊਂਗਾ। ਹਾਂ, ਸੋ ਇਹ ਜੇ ਡਿਮਾਂਡ ਹੈ ਤਾਂ ਸਪਲਾਈ ਹੁੰਦੀ ਹੈ ਜੀ, ਅਤੇ ਬਾਕੀ ਗੱਲ ਇਹ ਹੈ ਭਾਈ ਮੈਂ ਜਿਹੜਾ ਇਹ ਖੇਤਰ ਚੁਣਿਆ ਮੈਂ ਤਾਂ ਸਮਾਜ ਸੇਵਾ ਦਾ ਚੁਣਿਆ ਕਿ ਲੋਕਾਂ ਨੂੰ ਇੱਕ ਚੰਗੇ ਰਾਹ 'ਤੇ ਲੈ ਕੇ ਜਾਈਏ ਜੀ। ਜੇ ਸਾਡੇ ਗਾਣਿਆਂ ਥਰੂ ਕੋਈ ਬੰਦੇ ਮਿਸਗਾਈਡ ਹੁੰਦੇ ਆ ਤਾਂ ਅਸੀਂ ਆਪਦੀ ਪੋਲਿਟਿਕਸ ਥਰੂ ਉਹਨਾਂ ਨੂੰ ਸਹੀ ਰਾਹ 'ਤੇ ਲੈ ਕੇ ਆਵਾਂ, ਮਤਲਬ ਇੱਕ ਪਾਸੇ 'ਚ ਅਗਰ ਬਾਈ ਚਾਂਸ ਹੁੰਦੇ ਵੀ ਨਾਲੇ ਬਾਂਹ ਫੜ ਕੇ ਦੂਜੇ ਪਾਸੇ ਵੀ ਲੈ ਆਉਣਾ ਕਿਸੇ 'ਤੇ ਰਾਹ ਚੱਲੋ, ਹੈ ਹਾਂ ਹਾਂ ਠੀਕ ਹੈ।